श्रीकाल मैं जी विंपी सिद्धू तुसी वेख रहे हो ट्रेंड सेटर पंजाबी दा प्रोग्राम गप शप विद चाह दा कप ते अज मेरे नाल कौन है जी जनाब पंजाबी थिएटर दे मंजे हुए एक्टर डायरेक्टर ते सिनेमा दी मकबूल हस्ती जिन्हां दी बहुत सारियां फिल्मां तुसी वेख चुके हो यार अनमुल्ले बुर्रा डाकुआं दा मुंडा शहीद ऊधम सिंह सूरमा ते होर बहुत सारियां फिल्मां हाँ तुसां वैब सीरीज़ तां अजकल चल रही हैं तुसां देखी होएगी यार जिगरी कसूती डिगरी इस वैब सीरीज़ दे विच बहुत हिट रोल उन्हां दा रहा है ते तुहाडे वल्लों बहुत ज़्यादा पसंद किया गया इस तो इलावा सावधान इंडिया ते होर बहुत सारे सीरियल्स करन वाला साडा अज दा मेहमान कलाकार स्वागत करदे आ मोहन कंबोज साहब बहुत बहुत स्वागत जी तुहाडा गप शप विच चाह दा कप दे विच सत श्री अकाल जी ते सारे दर्शकों नूं प्यार भरी सत श्री अकाल तुसी जिहड़ी शुरुआत तुहाडी हैगी आ उह थिएटर तों होई है लोंग टाइम तुसी थिएटर कीता तां पहला किहड़ा नाटक सी जिहड़ा तुसी बतौर एक्टर कीता एक्चुअली 67 च उदों एक एंटरटेनमेंट का साधन बहुत बड़ा होंदा सी रामलीला श्री रामलीला तो उदे च मैनू महल्लियां दी हुंदी सी इस करके उन्होंने कहा भी घर भी रोल कर एक मैं कीता चलो 68 च मैं बिजली बोर्ड सी मैनू तकरीबन 4 साल हो गए सी नौकरी करदे नूं प्ले सी रोटी ते बेटी तेजपाल जी डायरेक्टर दे बड़े मशहूर योगराज जी सेडा मेन करैक्टर सी तो उन्होंने मैनू एक रोल दिता बहुत ही छोटा जिहा सफेदी करन वाला उहदे च गाना सी इक अपने तेरे मेरे प्यार के चर्चे उसनू बिगाड़ के कहा तेरे मेरे प्यार के चरखे हर जुबान पर उत्थों शुरुआत कीती उह जिथे फिर तालियां जिहड़ियां मिलियां उह छोटे जिहे रोल 'च ही पर तुहानूं पता जी तालियां तां फिर बाकी ताला ही ला देणियां कम्मां नूं दूजिआं नूं कलाकार दी जिहड़ी हुंदी आ उहदी खुराक हुंदी आ उस तों बाद जी बिजली बोर्ड तों मैं बाहर आ गया बिजली बोर्ड दे बहुत प्रोग्राम कीते उत्थों ही मैनूं हरपाल टिवाणा जी द ग्रेट थिएटरिस्ट उह इक दिन मेरे प्ले सी न्याय की रात वो मेरे को आए वैसे उत्थे आए अपने क्योंकि योगराज जी उनके चेले थे तो डायरेक्टर भी योगराज जी ने किया था तो जो वेखन आए वो बाद च उन्होंने मैं देख के कहा भी काका मेरे नाल रोल करेगा एक नौ सी तो उन्होंने क्लब एंट्री लेने ले भी 6-6 महीने साल साल बाहर खड़ना पैंदा सी उस टाइम दी मैं कहा जी तुसीं तां पुछ रहे हो इन्हें अखां चाहीदियां बड़ी रिस्पेक्टफुली उन्होंने चरणा च गया मैं बहुत कुछ सीखा मैडम नीना टिवाणा जिंदगी दे बड़े गुर जिहड़े सानूं असीं एक इहो जी मीडियोकर जी फैमिली चों संबंध रखदे सी इह दुनियादारी बड़ी घट वेखी सी मगर उन्होंने बहुत कुछ सिखाया जिस तरह उन्होंने कहना सी भी एक थिएटरिस्ट नूं ऑलराउंड होना चाहिए अपने थिएटर के मामले च वो किसी चीज़ से किसी दूजे पर डिपेंड ना हो वो गल नूं लैके मैं जो शुरू किया ना तो मेकअप वगैरह ये स्टेज सैटिंग वगैरह मतलब रेयर या बहुत घट होंदी सी ते टिवाणा साहब की तो बात ही कुछ होर सी फिर मैं उन्होंने सारा कुछ करके तो थिएटर किया मेरे को जिन्ने बच्चे अज तक आए मैं सब नूं कहना बेटे करो ना करो पर ਤੁਹਾਨੂੰ ਮੇਕਅਪ ਦੀ ਸਟੇਜ ਸੈਟਿੰਗ ਦੀ ਲਾਈਟਸ ਦੀ ਕੋਸਟਿਊਮ ਦੀ ਸਮਝ ਜਿਹੜੀ ਹੈ ਸਮਝ ਜਾਣਕਾਰੀ ਹੋਣੀ ਚਾਹੀਦੀ ਹੈ ਦੂਜਿਆਂ ਲਈ ਨਹੀਂ ਸਗੋਂ ਆਪਣੇ ਲਈ ਬਿਲਕੁਲ ਮਲਟੀ ਟੈਲੈਂਟਡ ਹੋਣਾ ਬਹੁਤ ਜ਼ਰੂਰੀ ਥੀਏਟਰ ਚ ਐਟਲੀਸਟ ਫਿਲਮਾਂ ਦਾ ਕੀ ਹੋ ਜਾਂਦਾ ਨਾ ਜੀ ਤੁਸੀਂ ਇੱਕ ਟੌਪਿਕ ਨੂੰ ਪਕੜ ਲਓ ਜਿੱਦਾਂ ਅੱਜ ਕੱਲ੍ਹ ਮੈਂ ਸਿਰਫ ਐਕਟਿੰਗ ਕਰਦਾ ਹੋਰ ਕੁਛ ਨਹੀਂ ਕਰਦਾ ਪਰ ਬਹੁਤ ਅੱਛਾ ਹੈ ਕੰਬੋਜ ਸਾਹਿਬ ਤੁਸੀਂ ਰਮਾਇਣ ਵੀ ਜਿਹੜਾ ਹੈਗਾ ਇੱਕ ਨਵੀਂ ਸ਼ੈਲੀ ਦੇ ਵਿੱਚ ਮੈਂ ਕਹਾਂਗੀ ਇੱਕ ਨਵਾਂ ਇੱਕ ਰੰਗ ਦੇ ਵਿੱਚ ਤੁਸੀਂ ਪੇਸ਼ ਕੀਤੀ ਕੀ ਵੱਖਰਾ ਸੀ ਉਹਦੇ ਵਿੱਚ 2015 'ਚ ਨਾ ਸਾਰਾ ਮੁਹੱਲਾ ਇਕੱਠਾ ਹੋ ਗਿਆ ਕਹਿੰਦੇ ਆਪਾਂ ਰਾਮਲੀਲਾ ਕਰਨੀ ਹੈ ਮੈਂ ਕਿਹਾ ਵੀ ਇੱਕ ਸ਼ਰਤ ਪਰ ਹੈ ਜੇ ਮੈਂ ਕਰਨੀ ਹੈ ਮੈਂ ਮੁੰਡੇ ਕੁੜੀਆਂ ਨਹੀਂ ਬਣਾਉਂਦਾ ਬਹੁਤ ਪੁਰਾਣਾ ਜ਼ਮਾਨਾ ਤਾਂ ਉਹ ਕਹਿਣ ਲੱਗੇ ਇੱਕ ਦੋ ਬੁੜਾ ਤਾਂ ਮੈਨੂੰ ਕਹਿੰਦੇ ਪਾਗਲ ਹੋ ਗਿਆ ਮੋਹਨ ਲਾਲ ਕਿਉਂ ਕਹਿੰਦਾ ਕੁੜੀਆਂ ਰਾਮਲੀਲਾ ਦੇ ਸਟੇਜ 'ਤੇ
ਮੈਂ ਕਿਹਾ ਜੀ ਫਰਕ ਕੀ ਪੈਂਦਾ ਅੱਜ ਕੱਲ੍ਹ ਕੋਈ ਕੋਈ ਆਫਿਸ ਹੈ ਜਾਂ ਕੋਈ ਇਹ 2015 ਦੀ ਕੋਈ ਐਸਾ ਫੀਲਡ ਹੈ ਜਿਸ 'ਚ ਲੜਕੀਆਂ ਲੜਕੇ ਤੋਂ ਅੱਗੇ ਨਹੀਂ ਨਿਕਲ ਰਹੀਆਂ ਅਤੇ ਰਾਮਲੀਲਾ 'ਚ ਕਿਉਂ ਨਹੀਂ ਕਹਿੰਦੇ ਹੋ ਜਾਏਗਾ ਨੰਬਰ ਇੱਕ ਤੁਹਾਨੂੰ ਪਤਾ ਹੀ ਰਾਮਲੀਲਾ 'ਚ ਨਾ ਪ੍ਰੋਮਪਟਿੰਗ ਹੁੰਦੀ ਸੀ ਪਿੱਛੇ ਖੜ੍ਹ ਕੇ ਬੋਲਦੇ ਸੀ ਅੱਗੇ ਮੈਂ ਕਿਹਾ ਇਹ ਵੀ ਨਹੀਂ ਮੈਨੂੰ ਕਰਨ ਦੇਣਾ ਐਂਡ ਆਈ ਡਿਡ ਮਹੱਲੇ ਕੇ ਅੱਛੇ ਮੁਅੱਜ਼ਜ਼ ਬੰਦੇ ਮੇਰੇ ਨਾਲ ਲੱਗੇ ਅਤੇ ਪ੍ਰਭੂ ਰਾਮ ਕੀ ਕਿਰਪਾ ਨਾਲ ਬੜਾ ਸਫਲ ਗਿਆ ਸਾਰੇ ਪਟਿਆਲੇ 'ਚ ਇੱਕ ਮਤਲਬ ਉਸਦੀ ਚਰਚਾ ਹੋਈ ਅਤੇ 2015, 16, 17, 18, 19 ਫਿਰ 20 'ਚ ਲੋਕਡਾਊਨ ਕਹਿੰਦਾ ਕਰਨ ਨਹੀਂ ਦੇਣੀ ਮੈਂ ਕਿਹਾ ਅੱਛਾ ਜੀ ਅੱਛਾ ਥੀਏਟਰ ਕਰਦਿਆਂ ਕਰਦਿਆਂ ਜਦੋਂ ਪਹਿਲੀ ਵਾਰ ਸਿਨੇਮਾ ਦੀ ਵਿਧਾ ਦੇ ਵਿੱਚ ਤੁਸੀਂ ਗਏ ਫਿਲਮ ਕੀਤੀ ਕਿਹੜਾ ਪ੍ਰੋਜੈਕਟ ਸੀ ਅਤੇ ਕਿਵੇਂ ਦਾ ਤੁਸੀਂ ਮਹਿਸੂਸ ਕੀਤਾ ਪਹਿਲੀ ਐਂਟਰੀ ਸੀ ਨਸੀਬੂ ਰਾਜ ਬੱਬਰ ਜੀ ਦੀ ਪਿਕਚਰ ਸੀ ਮੈਂ ਜੈਲਦਾਰ ਬਣਿਆ ਸੀ ਵੱਡੀ ਵੱਡੀ ਦਾੜੀ ਦੂੜੀ ਲੈ ਕੇ ਪਹਿਚਾਣ ਤਾਂ ਆਉਂਦੀ ਨਹੀਂ ਸੀ ਅਤੇ ਮੈਂ ਉਹ ਰੋਲ ਕੀਤਾ ਅੱਛਾ ਲਾਈਕ ਵੀ ਕੀਤਾ ਲੇਕਿਨ ਐਕਚੁਅਲੀ ਥੀਏਟਰ ਤੋਂ ਜਦੋਂ ਅਸੀਂ ਫਿਲਮਾਂ ਵੱਲ ਤੁਰਦੇ ਨਾ ਇੱਕ ਸਮਾਂ ਲੱਗਦਾ ਹੈ ਐਂਟਰੀ ਲੈਣ ਨੂੰ ਅਰੇ ਕੰਪਲਸਰੀ ਸਮਝ ਲਓ ਤੁਸੀਂ ਬੰਦਾ ਨਾ ਸੋਚਦਾ ਮੈਂ ਥੀਏਟਰ ਮੈਂ ਰਿਟਾਇਰਮੈਂਟ ਹੋ ਗਈ ਬਿਜਲੀ ਬੋਰਡ 'ਚੋਂ 2004 'ਚ ਉਦੋਂ ਵੀ ਮੇਰੇ ਦਿਮਾਗ 'ਚ ਫਿਲਮਾਂ ਨਹੀਂ ਆਈਆਂ ਕਿਉਂਕਿ ਉਦੋਂ ਪੰਜਾਬੀ ਸਿਨੇਮਾ ਇੰਨਾ ਵਿਕਾਸ ਹੋਇਆ ਨਹੀਂ ਸੀ ਜੀ ਥੀਏਟਰ ਥੀਏਟਰ ਮੈਂ ਮੇਰੇ ਮਤਲਬ ਥੀਏਟਰ 'ਚ ਡਾਕਟਰ ਮਹੇਸ਼ ਕੌਸ਼ਲ ਉਹਨਾਂ ਕੇ ਹਿੰਦੀ ਪਲੇਅ ਲਿਖੇ ਹੋਏ ਜੈਸੇ ਜਿਸ ਤਰ੍ਹਾਂ ਸਾਏ ਮੈਂ ਮੇਰਾ ਖਿਆਲ 100-150 ਸ਼ੋਅ ਕੀਤਾ ਜੀ ਦੈਟ ਇਜ ਏ ਸਸਪੈਂਸ ਸਟੋਰੀ ਸੀ ਉਹ ਅਤੇ ਬੜੀ ਅੱਛੀ ਉਹ ਸੀ ਪਲੇਅ ਉਹ ਅਦਰ ਉਜ ਵੀ ਚਿਬਾਣਾ ਸਾਹਿਬ ਤੋਂ ਸਿੱਖੇ ਫਿਰ ਥੀਏਟਰ 'ਚ ਆਪਣੇ ਕੋਲ ਯੋਗਰਾਜ ਸੇਡਾ ਜੀ ਇੱਧਰੋਂ ਆਪਣੇ ਸਾਡੇ ਨਾਲ ਜਗਜੀਤ ਸਰੀਨ ਜੀ ਬੜੇ ਅੱਛੇ ਆਪਣੇ ਏ ਸੀ ਮੈਡਮ ਪਰਮਿੰਦਰ ਪਾਲ ਕੌਰ ਅਸੀਂ ਮੈਡਮ ਜੀ ਨੂੰ ਮਿਲੇ 70 'ਚ ਅਸੀਂ ਇੱਕ ਪਲੇਅ ਕੀਤਾ ਸਫ਼ਰ ਕੇ ਸਾਥੀ ਅਸੀਂ ਓਪੋਜਿਟ ਰੋਲ 'ਚ ਆਏ ਤੇ ਐਂਡ ਵਿਦ ਦਾ ਗ੍ਰੇਸ ਆਫ ਦੈਟ ਗੋਡ ਕਿ ਅੱਜ ਤੱਕ ਅਸੀਂ ਓਪੋਜਿਟ ਰੋਲ 'ਚ ਨਾ ਤਕਰੀਬਨ 2-4 ਸਾਲ 'ਚ ਇੱਕ ਪਲੇਅ ਕਰਦੇ ਹਾਂ ਆਉਂਦੇ ਹਾਂ ਕੰਬੋਜ ਸਾਹਿਬ ਤੁਸੀਂ ਥੀਏਟਰ ਨਾਲ ਜੁੜੇ ਰਹੇ ਹੋ ਅੱਜ ਵੀ ਥੀਏਟਰ ਨੂੰ ਪਰਨਾਏ ਹੋਏ ਹੋ ਕਰ ਰਹੇ ਹੋ ਫਿਲਮਾਂ ਤੁਸੀਂ ਪੰਜਾਬੀ ਦੇ ਵਿੱਚ ਪੰਜਾਬੀ ਸਿਨੇਮਾ ਨੂੰ ਵੀ ਕੀਤਾ ਹਿੰਦੀ ਸਿਨੇਮਾ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਕੀ ਵੱਖਰਾ ਦੇਖਦੇ ਹੋ ਥੀਏਟਰ ਅਤੇ ਸਿਨੇਮਾ ਦੇ ਵਿੱਚ ਬਹੁਤ ਹੈ ਜੀ ਬਹੁਤ ਹੈ ਡਿਫਰੈਂਸ ਥੀਏਟਰ 'ਚ ਤੁਸੀਂ ਦੇਖੋ ਮੈਂ ਆਲ ਇੰਡੀਆ ਲੈਵਲ ਦਾ ਪੰਜਾਬੀ ਮੇਲਾ ਹੁੰਦਾ ਦਿੱਲੀ 'ਚ ਸ਼੍ਰੀ ਰਾਮ ਸੈਂਟਰ 'ਚ ਪੰਜਾਬੀ ਸਾਹਿਤ ਅਕੈਡਮੀ ਦਾ ਮੈਂ ਉਸ 'ਚ ਐਜ ਐਕਟਰ 4 ਵਾਰੀ ਗਏ ਐਂਡ ਆਈ ਗੋਟ ਬੈਸਟ ਐਕਟਰ ਅਵਾਰਡ ਮੈਂ ਜਦੋਂ ਮੇਰੇ ਦਿਲ 'ਚ ਆਇਆ ਇਹ ਹੁਣ 4, 5, 6, 7 ਲੰਘ ਗਿਆ 2000 ਮੈਂ ਕੋਸ਼ਿਸ਼ ਕੀਤੀ ਜਿੱਦਾਂ ਮਰਜ਼ੀ ਵੱਡਾ ਕਲਾਕਾਰ ਹੋਵੇ ਥੀਏਟਰ 'ਚ ਉਸਨੇ ਕੁਝ ਵੀ ਕੀਤਾ ਵਾ ਹੋਵੇ ਇੱਧਰ ਆਉਣ ਲਈ ਉਸਨੂੰ ਬਿਲਕੁਲ ਸਿਰੇ ਤੋਂ ਸਟਰਗਲ ਕਰਨੀ ਪੈਂਦੀ ਹੈ ਇਟ ਇਜ਼ ਟਰੂ ਕਿਉਂਕਿ ਵਿਧਾ ਵੀ ਅਲੱਗ ਹੈ ਬੜਾ ਫਰਕ ਹੈ ਹੁਣ ਆਪਾਂ ਗੱਲਾਂ ਕਰ ਰਹੇ ਹਾਂ ਤੁਸੀਂ ਥੀਏਟਰ 'ਚ ਉੱਚੇ ਬੋਲਣਾ ਵਾਇਡ ਜੈਸਚਰ ਸਾਰਾ ਕੁਛ ਇੱਥੇ ਬਿਲਕੁਲ ਇੱਥੇ ਨੈਚੁਰਲ ਕਰਨਾ ਪੈਂਦਾ ਤਜਰਬਾ ਸੀ ਲੇਕਿਨ ਕੋਈ ਛੋਟਾ ਜਿਹਾ ਰੋਲ ਵੀ ਆਡੀਸ਼ਨ ਦਿਓ ਇਹ ਦਿਓ ਉਹ ਦਿਓ ਬੜਾ ਸੀ ਮਗਰ ਮੈਂ ਪਹਿਲਾਂ ਕਤਰਾਉਂਦਾ ਸੀ ਆਡੀਸ਼ਨ ਦੇਣ ਨੂੰ ਫਿਰ ਮੈਂ ਕਿਹਾ ਨਹੀਂ ਜਦੋਂ ਇੱਕ ਹੈ ਤਾਂ ਚਲੋ ਮੈਂ ਆਡੀਸ਼ਨ ਦੇਣੀਆਂ ਸ਼ੁਰੂ ਕੀਤੀਆਂ ਔਰ ਉਸ ਮਹਾਰਾਜ ਦੀ ਕਿਰਪਾ ਨਾਲ ਆਪਾਂ ਨੂੰ ਰੋਲ ਮਿਲਣੇ ਸ਼ੁਰੂ ਹੋਏ ਜਿਹੜਾ ਯਾ ਆਪਣੇ ਯਾਰ ਅਨਮੁੱਲੇ 'ਚ ਮੈਨੂੰ ਇੱਕ ਰੋਲ ਮਿਲਿਆ ਜਦੋਂ ਉਸਨੇ ਮੈਨੂੰ ਬੜੀ ਅੱਛੀ ਪਾਪੂਲੈਰਿਟੀ ਦਿੱਤੀ ਤਕਰੀਬਨ ਜਿਨ੍ਹਾਂ ਨੇ ਦੇਖੀ ਹੈ ਮੇਰਾ ਸੀਨ ਇੱਕ ਸਭ ਭੁੱਲੇ ਨਹੀਂ ਕੋਈ ਉਸ ਤੋਂ ਬਾਅਦ ਉਸ 'ਚ ਜਿਹੜਾ ਸੀ ਆਪਣੇ ਸੀ ਦੀ ਚੀਫ ਅਸਿਸਟੈਂਟ ਡਾਇਰੈਕਟਰ ਸੀ ਉਹ ਅਗਲੀ ਪਿਕਚਰ ਉਹਨੇ ਡਾਇਰੈਕਟ ਕੀਤੀ ਬੁਰਰਾ ਬੁਰਰਾ 'ਚ ਮੈਨੂੰ ਇੱਕ ਪ੍ਰੋਫੈਸਰ ਦਾ ਕੋਮੇਡੀ ਪ੍ਰੋਫੈਸਰ ਦਾ ਰੋਲ ਦਿੱਤਾ ਉਸਨੇ ਵੀ ਮੈਨੂੰ ਅੱਛਾ ਪਹਿਚਾਣ ਦਿਲਾਈ ਲੇਕਿਨ ਅਸਲੀ ਪਹਿਚਾਣ ਜੇ ਕਦੀ ਮਿਲੀ ਜੀ ਯਾਰ ਜਿਗਰੀ ਕਸੂਤੀ ਡਿਗਰੀ 2 ਐਪੀਸੋਡ 'ਚ ਮੇਰਾ ਰੋਲ ਸੀ ਪਾਪੂਲਰ ਸੀ ਲੱਕੀ ਦਾ ਬਾਪੂ ਮਤਲਬ ਪੰਜਾਬ ਅੱਜ ਵੀ ਅਗਰ 10ਵੀਂ 11ਵੀਂ 12ਵੀਂ ਅਤੇ ਇਹ ਬੱਚੇ ਖੜ੍ਹੇ ਨਾ ਕਾਲਜੇਟ ਲੱਕੀ ਦਾ ਬਾਪੂ
ਸੋ ਉਸ ਤੋਂ ਮੈਨੂੰ ਇਤਨੀ ਪਾਪੂਲੈਰਿਟੀ ਮਿਲੀ, ਮੈਨੂੰ ਖੁਸ਼ੀ ਵੀ ਹੁੰਦੀ ਸੀ। ਉਸ ਤੋਂ ਬਾਅਦ ਲਗਾਤਾਰ ਪਿਕਚਰ ਕਰਦੇ ਰਹੇ। ਬਾਲੀਵੁੱਡ ਤੋਂ ਵੀ ਦੇਖੋ, ਮੈਂ ਛੋਟੇ ਛੋਟੇ ਰੋਲ ਕਰਦਾ ਕਰਦਾ, ਮੈਨੂੰ ਇਹ ਆਪਣੇ ਇੱਕ ਪਿਕਚਰ ਬਣੀ ਹੈ ਪਿੱਛੇ ਜੀ ਜਾਨਵੀ ਕਪੂਰ ਨਾਲ, ਆਪਣੇ ਗੁੱਡ ਲੱਕ ਜੈਰੀ। ਤਾਂ ਮੈਨੂੰ ਇੱਕ ਮੇਰਾ ਕੋਈ ਜਾਣ ਪਹਿਚਾਣ ਨਾਲ, ਮੇਰਾ ਬੱਚਾ ਹੀ ਸੀ ਕੁਛ ਆਪਣੇ ਸਟੂਡੈਂਟ ਕੋਈ ਕਾਸਟਿੰਗ ਕਰਨ ਲੱਗਿਆ ਸੀ, ਉਹਨੇ ਮੇਰੀ ਫੋਟੋ ਭੇਜਤੀਆਂ ਉੱਥੇ ਆਡੀਸ਼ਨ 'ਚ। ਉਹ ਸਿਲੈਕਟ ਹੋ ਗਈ, ਉਹਨੇ ਮੈਨੂੰ ਇੱਕ ਪਹਿਰਾ ਦਿੱਤਾ, ਕਹਿੰਦਾ ਇਹ ਆਡੀਸ਼ਨ ਬਣਾ ਦਿਉ, ਮੈਨੂੰ ਉਹ ਭੇਜਤੀ, ਉਹ ਵੀ ਸਿਲੈਕਟ ਹੋ ਗਈ। ਇੱਕ ਦਿਨ ਅਚਾਨਕ ਫੋਨ ਆਇਆ, ਕਹਿੰਦਾ ਕੰਬੋ ਸਾਹਿਬ ਆ ਜਾਓ। ਮੈਂ ਕੀ ਗੱਲ? ਕਹਿੰਦਾ ਗੁਰੂ ਜੀ ਆ ਜਾਓ ਫਟਾਫਟ, ਤੁਸੀਂ ਬੰਬੇ ਤੋਂ ਆਏ, ਤੁਹਾਡੀ ਇੰਟਰਵਿਊ ਆਪਣੀ ਆਡੀਸ਼ਨ ਲੈਣ। ਮੈਂ ਕਿਹਾ ਇਹੋ ਜਿਹਾ ਮੈਂ ਕੀ ਚੀਜ਼ ਬੰਬੇ ਤੋਂ? ਕਹਿੰਦਾ ਕਿ ਤੁਸੀਂ ਆ ਜਾਓ। ਮੈਂ ਕਿਹਾ ਤਿੰਨ ਬੰਦੇ ਆਏ ਸੀ ਬੰਬੇ ਦੇ, ਉਹ ਬਾਅਦ 'ਚੋਂ ਸਾਰੀ ਫਿਲਮ 'ਚ ਮੇਰੇ ਨਾਲ ਹੀ ਰਹੇ। ਇੱਕ ਰਾਈਟਰ ਸੀ, ਇੱਕ CAD ਉਹਦਾ ਜਿਹੜਾ ਸੀ ਮੇਨ, ਅਤੇ ਇੱਕ ਹੋਰ ਸੀ ਕੈਮਰਾਮੈਨ, ਜਿਹੜੇ ਤਿੰਨ ਬੰਦੇ ਉੱਥੋਂ ਆਏ ਸੀ। ਉਹਨਾਂ ਨੂੰ ਆਡੀਸ਼ਨ ਦਿੱਤੀ ਅਤੇ ਉਹ ਬੜੇ ਖੁਸ਼ ਗਏ। ਮੈਨੂੰ ਤੀਜੇ ਦਿਨ ਫੋਨ ਆ ਗਿਆ ਕਿ ਯੂ ਆਰ ਲੌਗਡ ਐਂਡ ਵੀ ਆਰ ਸੈਂਡਿੰਗ ਯੂ ਸਕ੍ਰਿਪਟ। ਮੈਂ ਕਿਹਾ ਓਕੇ ਜੀ। ਸਕ੍ਰਿਪਟ ਦੇਖ ਕੇ ਮੈਂ ਹੈਰਾਨ ਹੋ ਗਿਆ, ਪੂਰੀ ਦੀ ਪੂਰੀ ਸਕ੍ਰਿਪਟ, ਮੇਰਾ ਰੋਲ ਐਡਾ ਵੱਡਾ ਹਿੰਦੀ ਮੂਵੀ 'ਚ ਇੱਥੇ ਪਟਿਆਲੇ ਬੈਠੇ ਬਿਠਾਏ ਮਿਲਿਆ। ਮੈਂ ਸ਼ੁਕਰ ਕਰਦਾ ਉਸ ਪਰਮਾਤਮਾ ਦਾ। ਮੌਜੂਦਾ ਸਮੇਂ ਦੇ ਵਿੱਚ ਪੰਜਾਬੀ ਸਿਨੇਮਾ ਨੂੰ, ਕਿਉਂਕਿ ਤੁਸੀਂ ਹਿੰਦੀ ਸਿਨੇਮਾ ਵੀ ਕਰ ਚੁੱਕੇ ਹੋ, ਪੰਜਾਬੀ ਸਿਨੇਮਾ ਵੀ ਕਰ ਰਹੇ ਹੋ, ਪੰਜਾਬੀ ਸਿਨੇਮਾ ਦੀ ਸਪੇਸ ਕਿੱਥੇ ਕੁ ਦੇਖਦੇ ਹੋ? ਨਹੀਂ, ਅੱਜ ਤਾਂ ਸੱਚੀ ਪੁੱਛੋ ਤਾਂ ਜਦੋਂ ਅਸੀਂ ਸ਼ੁਰੂ ਕੀਤੀ ਹੈ ਪੰਜਾਬੀ ਫਿਲਮਾਂ, ਸਾਲ 'ਚ ਇੱਕ ਜਾਂ ਦੋ ਬਣਦੀ ਹੁੰਦੀ ਸੀਆਂ। ਅਸੀਂ ਜਦ ਮਤਲਬ ਤਕਰੀਬਨ ਥੀਏਟਰ ਕਰਦੇ ਹੁੰਦੇ ਸੀ, ਵਰਿੰਦਰ ਜੀ ਦੇ ਜਾਂ ਕੋਈ ਵੀ, ਇੱਕ ਸਾਲ 'ਚ ਇੱਕ ਜਾਂ ਦੋ ਪੰਜਾਬੀ ਪਿਕਚਰਾਂ ਬਣਦੀਆਂ ਹੁੰਦੀਆਂ ਸੀ। ਅਤੇ ਹੁਣ ਤਾਂ ਇਤਨੇ ਬੜੇ ਬੜੇ ਅੱਛੇ ਅੱਛੇ ਡਾਇਰੈਕਟਰ ਆ ਗਏ, ਇਤਨੇ ਬੜੇ ਅੱਛੇ ਅੱਛੇ ਐਕਟਰ ਆ ਗਏ, ਜਿਤਨੇ ਸਿੰਗਰ ਅਤੇ ਮੇਨ ਉਹ ਐਜ ਐਕਟਰ ਆਉਣ ਲੱਗ ਗਏ। ਅਤੇ ਹੁਣ ਤਾਂ ਇੱਕ ਇੱਕ ਤੋਂ ਇੱਕ ਪੰਜਾਬੀ ਫਿਲਮ ਆ ਰਹੀ ਹੈ ਜੀ। ਨਾਈਸ। ਹੁਣ ਬਾਲੀਵੁੱਡ ਨੂੰ ਪਹਿਚਾਨਣ ਲੱਗ ਗਏ ਬਾਹਰਲੇ, ਜਿਹੜੇ ਇੱਥੇ ਬੰਬੇ ਲੈ ਲਓ ਜਾਂ ਤੁਸੀਂ ਜਿੱਦਾਂ ਆਪਾਂ ਸਾਊਥ ਦੀਆਂ ਪਿਕਚਰਾਂ ਦੇਖਦੇ ਹਾਂ। ਇੱਦਾਂ ਮੈਂ ਇੱਕ ਬੰਦਾ ਸੀ, ਉਹ ਸਾਊਥ ਦਾ ਸੀ, ਮੈਂ ਉਸ ਤੋਂ ਸੁਣਿਆ, ਕਹਿੰਦਾ ਨਹੀਂ ਮੈਂ ਤਾਂ ਹਮੇਸ਼ਾ ਪੰਜਾਬੀ ਫਿਲਮ ਦੇਖਦਾ। ਤੁਸੀਂ ਟਿਵਾਣਾ ਸਾਹਿਬ ਉਹਨਾਂ ਦੇ ਨਾਲ ਲੌਂਗ ਟਾਈਮ ਥੀਏਟਰ ਕੀਤਾ, ਟਿਵਾਣਾ ਸਾਹਿਬ ਦੇ ਨਾਂ ਨੂੰ ਲੋਕ ਅੱਜ ਵੀ ਸਲਾਮ ਕਰਦੇ ਆ, ਅੱਜ ਦੇ ਜਿਹੜੇ ਮੌਜੂਦਾ ਥੀਏਟਰਿਸਟ ਹੈ ਉਹ ਵੀ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ। ਟਿਵਾਣਾ ਸਾਹਿਬ ਦੇ ਵਿੱਚ ਕੀ ਵੱਖਰਾ ਸੀ ਇਹੋ ਜਿਹਾ ਕਿ ਅੱਜ ਵੀ ਲੋਕ ਉਹਨਾਂ ਨੂੰ ਇੰਨਾ ਜ਼ਿਆਦਾ ਪਿਆਰ ਕਰ ਰਹੇ ਨੇ? NSGNC ਦੋਨੋਂ, ਟਿਵਾਣਾ ਸਰ ਵੀ, ਮੈਡਮ ਵੀ, ਅਤੇ ਅੱਛੀ ਉਹਨਾਂ ਨੇ ਥੀਏਟਰ 'ਚ ਮਤਲਬ ਕਿ ਇੱਕ ਇੱਕ ਬਰੀਕੀ ਨੂੰ ਉਹ ਥੀਏਟਰ, ਅਸੀਂ ਜਦੋਂ ਪਲੇ ਰੋਲ ਕਰਦੇ ਹੁੰਦੇ, ਰਿਹਰਸਲ ਕਰਦੇ ਹੁੰਦੇ ਸੀ, ਇੱਕ ਇੱਕ ਬਰੀਕੀ ਦੀ ਚੀਜ਼ ਦੀ ਉਹਨਾਂ ਦੀ ਨੋਟਿੰਗ ਹੁੰਦੀ ਸੀ ਕਾਪੀ 'ਤੇ। ਉਹ ਤੋਂ ਬਾਅਦ ਆਹਿਸਤਾ ਆਹਿਸਤਾ ਜਦੋਂ ਪਾਪੂਲਰ ਜਿਹਾ ਹੁੰਦਾ ਚਲਾ ਗਿਆ, ਕਹਿੰਦਾ ਚੱਲ ਹੋ ਲੈਂਦਾ, ਚੱਲ ਚੱਕ। ਫਿਰ ਜਿਹਨੇ ਕਿਨੇ ਨਵੇਂ ਨਵੇਂ ਬੱਚੇ ਉੱਠਦੇ ਆ, ਕੁਝ ਇਹੋ ਜਿਹੇ ਪਲੇ ਕਰਦੇ ਨੇ ਜਿਨ੍ਹਾਂ ਨੂੰ ਮਤਲਬ ਕਿ ਦਰਸ਼ਕ ਕੁਝ ਲਾਈਕ ਨਹੀਂ ਵੀ ਕਰਦੇ, ਆਡੀਅੰਸ ਫਿਰ ਥੋੜ੍ਹੀ ਜਿਹੀ ਆਡੀਅੰਸ ਟੁੱਟਦੀ ਹੈ, ਫਿਰ ਜੁੜ ਜਾਂਦੀ ਹੈ। ਅੱਛਾ, ਤੁਸੀਂ ਬਤੌਰ ਐਕਟਰ ਕੰਮ ਕੀਤਾ, ਕੰਮ ਕਰਦਿਆਂ ਕਰਦਿਆਂ ਡਾਇਰੈਕਟਰ ਬਣਨ ਦੀ ਚੇਟਕ ਕਿਵੇਂ ਲੱਗ ਗਈ? ਦੇਖੋ, ਬਾਤ ਹੈਗੀ ਮੈਂ ਐਕਟਰ ਡਾਇਰੈਕਟਰ ਕਿਉਂ ਨਹੀਂ ਹੈ, ਮੇਰੀ ਇੱਕ ਮਤਲਬ ਸਮਝੋ, ਮੈਂ ਪਹਿਲਾਂ ਕਿ ਮੇਰੀ ਕਮਜ਼ੋਰੀ ਸੀ, ਸ਼ਾਰਟ ਪਲੇ ਕੀਤੇ, ਵਨ ਐਕਟ ਪਲੇ ਕੀਤੇ, ਫਿਰ ਫੁੱਲ ਲੈਂਥ ਪਲੇ ਕੀਤੇ, ਫਿਰ ਮੈਂ ਇਹੋ ਜਿਹੇ ਪਲੇ ਕੀਤੇ, ਕਰਮਯੋਗੀ ਜਿਹੜਾ ਨਾ ਉਸ ਤੋਂ ਪਹਿਲਾਂ ਹੋਇਆ ਨਾ ਉਸ ਤੋਂ ਬਾਅਦ ਸ਼ੋਅ ਹੋਇਆ। ਸਰਦਾਰ ਸਤਿੰਦਰ ਸਿੰਘ ਨੰਦਾ ਦਾ ਲਿਖਿਆ ਹੋਇਆ ਪਲੇ ਸੀ ਇਹ, ਅਤੇ ਇਸ ਬੜਾ ਟੈਕਨੀਕਲ ਕੰਮ, ਉਦੋਂ ਜਨੂੰਨ ਸੀ, ਜਿਤਨੇ ਵੀ ਕੁੜੀਆਂ ਮੁੰਡੇ ਜਾਂ ਬੱਚੇ ਥੀਏਟਰ ਬੁਲਾਉਂਦੇ ਸੀ, ਉਹਨੂੰ ਸ਼ੌਕ ਹੁੰਦਾ ਸੀ ਕੰਮ ਕਰਨ ਦਾ। ਮਤਲਬ ਇੱਕ ਬੱਚੇ ਦੀ ਡੈੱਡ ਬੋਡੀ ਪਈ ਹੈ ਇੱਕ ਦਰਖਤ ਦੇ ਨੀਚੇ, ਉਹ ਪੱਤਿਆਂ ਨਾਲ ਢੱਕਣੀ ਹੈ, ਤਾਂ ਅਸੀਂ ਇਸ ਤਰੀਕੇ ਨਾਲ ਟੈਕਨੀਕਲ ਕੰਮ ਕੀਤਾ, ਇਸ ਤਰੀਕੇ ਨਾਲ ਪੱਖੇ ਲਗਾਏ ਗਏ ਵੀ ਉਹ ਇਕੱਠੇ ਸਾਰੇ ਉਸ ਡੈੱਡ ਬੋਡੀ ਪੂਰੀ ਕੀ ਪੂਰੀ ਢੱਕ ਗਈ। ਉਹ ਬਾਅਦ 'ਚੋਂ ਜਿਹੜਾ ਮੇਰਾ ਹੀਰੋ ਸੀ ਉਸ ਪਲੇ ਦਾ, ਉਹਨੇ ਸਾਫ਼ ਕੀਤਾ ਡੈੱਡ ਬੋਡੀ, ਚੱਕੀ ਮੋਢੇ 'ਤੇ ਲਾਈ, ਤਾਂ ਉਸ ਹੁਣ ਇੰਨੇ ਪੱਤੇ ਸਟੇਜ 'ਤੇ ਗਿਰੇ, ਮੈਂ ਸੀਨ ਤਾਂ ਅੱਗੇ ਨੂੰ ਵੀ ਆਉਣੇ ਆ। ਉਸ ਲਈ ਵੀ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਇਤਨੀ ਦਾਇਰੇ 'ਚ ਪੱਤੇ ਗਿਰਨਗੇ, ਇਤਨੇ ਦਾਇਰੇ 'ਚ ਟਾਟ ਨੀਚੇ ਵਿਛਾ ਦਿਓ, ਉਹ ਅਸੀਂ ਇਕੱਠਾ ਕੀਤਾ, ਪਿੱਛੇ ਖਿੱਚ ਲਿਆ, ਸਾਰੀ ਸਟੇਜ ਸਾਫ਼ ਹੋ ਗਈ, ਪਰ ਪਲੇ ਕੰਟੀਨਿਊ ਰਿਹਾ। ਬਹੁਤ ਅੱਛਾ ਮਤਲਬ ਪਲੇ ਰਿਸਪੋਂਸ ਮਿਲਿਆ ਸੀ ਕਰਮਯੋਗੀ। ਫਿਰ ਮਤਲਬ ਇੱਕ ਜਗ੍ਹਾ ਮੇਰੇ ਯਾਦ ਹੈ, ਦਵਿਵੇਦੀ ਸਾਹਿਬ ਨੇ ਇੱਕ ਪਲੇ ਕਰਵਾਇਆ ਸੀ ਕੰਜੂਸ,
ਮੈਂ ਆਈ ਵਾਸ ਦੇਅਰ ਮੈਂ ਪਲੇਅ ਦੇਖ ਰਿਹਾ ਸੀ ਹਾਲ 'ਚ ਬੈਠਾ ਸਿੱਡਾ ਸਾਹਿਬ ਉਸ 'ਚ ਕੰਜੂਸ ਦਾ ਰੋਲ ਕਰ ਰਹੇ ਸੀ ਯੋਗਰਾਜ ਸਿੱਡਾ ਬੜਾ ਮਸ਼ਹੂਰ ਹਸਤੀ ਬਾਅਦ 'ਚੋਂ ਜਿਹੜੀ ਚੰਨ ਪ੍ਰਦੇਸੀ ਫਿਲਮ ਬਣਾਈ ਹੈ ਅਤੇ ਬਹੁਤ ਮਤਲਬ ਮੈਨੂੰ ਐਂ ਲੱਗਾ ਕਿ ਮੈਂ ਇਹ ਰੋਲ ਕਰਨਾ ਹੈ ਫਿਰ ਜਦੋਂ ਮੈਨੂੰ ਮੌਕਾ ਮਿਲਿਆ ਆਈ ਡਿਡ ਐਂਡ ਗੋਟ ਬੈਸਟ ਪੰਜਾਬੀ ਥੀਏਟਰ ਐਕਟਰ ਅਵਾਰਡ ਥਰੂ ਆਊਟ ਇੰਡੀਆ ਮਤਲਬ ਇੱਕ ਲੱਗਣ ਜੀ ਬਸ ਆਪਣੀ ਚੀਜ਼ 'ਚ ਜਿਹੜੀ ਹੁੰਦੀ ਹੈ ਬੰਦਾ ਨਾ ਮੈਂ ਆਈ ਕਹਿ ਮੈਂ ਹਮੇਸ਼ਾ ਕਹਿੰਦਾ ਆਦਮੀ ਸਭ ਕੁਝ ਕਰ ਸਕਦਾ ਹੈ ਕੰਬੋਜ ਸਾਹਿਬ ਤੁਹਾਡੇ ਨਾਲ ਗੱਲਾਂ ਕਰਕੇ ਮੈਨੂੰ ਵਧੀਆ ਲੱਗਿਆ ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਆਪਣੇ ਹੋਰ ਜਿਹੜੇ ਸੁਪਨੇ ਹੈ ਪੰਜਾਬੀ ਥੀਏਟਰ ਨੂੰ ਲੈ ਕੇ ਪੰਜਾਬੀ ਸਿਨੇਮਾ ਨੂੰ ਲੈ ਕੇ ਦੇਖੇ ਹੋਏ ਨੇ ਉਹ ਪੂਰੇ ਕਰੋ ਅਤੇ ਹੋਰ ਪੰਜਾਬੀ ਦਰਸ਼ਕਾਂ ਲਈ ਕੁਛ ਹੋਰ ਨਵਾਂ ਲੈ ਕੇ ਆਉਂ ਤੁਹਾਡੇ ਨਵੇਂ ਪ੍ਰੋਜੈਕਟਸ ਦੇ ਲਈ ਸਾਡੀਆਂ ਬੈਸਟ ਵਿਸ਼ਿਜ਼ ਅਤੇ ਤੁਸੀਂ ਸਾਡੇ ਸ਼ੋਅ ਦਾ ਹਿੱਸਾ ਬਣੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡੀ ਸਿਹਤਯਾਬੀ ਅਤੇ ਕਲਾ ਦੀ ਦੁਨੀਆ ਦੇ ਵਿੱਚ ਸਿਹਤਯਾਬੀ ਲਈ ਵੀ ਅਸੀਂ ਦੁਆਗੋ ਹਾਂ ਥੈਂਕ ਯੂ ਵੈਰੀ ਮੱਚ